ਪਿਆਰੇ ਵਿਦਿਆਰਥੀਓ, ਆਪਾਂ ਅੱਜ ਜਿਹੜੀ ਗੱਲਬਾਤ ਕਰਨੀ ਆ ਉਹ ਵਾਰਤਕ ਦੇ ਇੱਕ ਬਹੁਤ ਹੀ ਮੁੱਖ ਕਿਹਾ ਜਾ ਸਕਦਾ ਰੂਪ ਨਿਬੰਧ ਬਾਰੇ ਕਰਨੀ ਆ। ਨਿਬੰਧ ਦੀ ਪਰਿਭਾਸ਼ਾ ਕੀ ਆ, ਨਿਬੰਧ ਦਾ ਹੋਰ ਵਾਰਤਕ ਰੂਪਾਂ ਨਾਲ ਸੰਬੰਧ ਕੀ ਆ, ਨਿਬੰਧ ਦੇ ਮੁੱਖ ਤੱਤ ਕਿਹੜੇ ਕਿਹੜੇ ਨੇ, ਨਿਬੰਧ ਦੇ ਲੱਛਣ ਕਿਹੜੇ ਕਿਹੜੇ ਨੇ। ਅਰੇ ਇਸ ਸੰਬੰਧੀ ਤੁਹਾਡੇ ਸਿਲੇਬਸ ਵਾਰਤਕ ਸਿਧਾਂਤ ਵਿੱਚ 2 ਲੇਖ ਲੱਗੇ ਨੇ। ਇੱਕ ਲੇਖ ਹੈਗਾ ਆਸ਼ਾਨੰਦ ਵੋਹਰਾ ਜੀ ਦਾ ਨਿਬੰਧ ਸਰੂਪ ਅਤੇ ਸੰਰਚਨਾ, ਅਤੇ ਦੂਸਰਾ ਜਿਹੜਾ ਲੇਖ ਹੈਗਾ ਉਹ ਧਰਮਪਾਲ ਸਿੰਘਲ ਹੋਰਾਂ ਦਾ ਨਿਬੰਧ ਅਤੇ ਹੋਰ ਗਦ ਰੂਪ। ਪਹਿਲਾਂ ਆਪਾਂ ਗੱਲ ਕਰਦੇ ਹਾਂ ਆਸ਼ਾਨੰਦ ਵੋਹਰਾ ਦੇ ਲੇਖ ਦੀ। ਇਸ ਲੇਖ ਦੇ ਵਿੱਚ ਬੁਨਿਆਦੀ ਗੱਲ ਕੀ ਆ ਕਿ ਨਿਬੰਧ ਦਾ ਸਰੂਪ ਦੱਸਿਆ ਗਿਆ ਅਤੇ ਉਹਦੀ ਸੰਰਚਨਾ ਦੱਸੀ ਗਈ ਹੈ। ਪਹਿਲੀ ਗੱਲ ਜਿਹੜੀ ਉਹ ਮਹੱਤਵਪੂਰਨ ਕਰਦੇ ਆ ਕਿ ਜਿਹੜਾ ਬਾਕੀ ਸਾਹਿਤ ਆ ਉਹ ਤਾਂ ਮਾਇਆ ਅਤੇ ਕਲਪਨਾ ਦੇ ਦੁਆਲੇ ਆ, ਭਾਵ ਮਨੁੱਖ ਨੇ ਆਪਣੀ ਕਲਪਨਾ ਨਾਲ ਸਿਰਜਿਆ ਹੋਇਆ ਸੰਸਾਰ। ਪਰ ਜਿਹੜਾ ਨਿਬੰਧ ਆ ਇਹ ਗੰਭੀਰ ਮਨਨ ਅਤੇ ਸੂਖਮ ਚਿੰਤਨ ਨਾਲ ਪੈਦਾ ਹੁੰਦਾ ਹੈ। ਇਹ ਕਹਿੰਦੇ ਜਿਹੜਾ ਨਿਬੰਧ ਆ ਗਿਆਨ ਵਿੱਚ ਵਾਧਾ ਕਰਦਾ ਹੈ ਅਤੇ ਮਨੁੱਖ ਦੇ ਦ੍ਰਿਸ਼ਟੀਕੋਣ ਨੂੰ ਆਧਾਰ ਬਣਾਉਂਦਾ ਹੈ। ਉਹਨਾਂ ਨੇ ਅੱਗੇ ਕਿਹਾ ਕਿ ਨਿਬੰਧਕਾਰ ਦੇ ਵਿੱਚ ਨਿਬੰਧ ਦਾ ਇੱਕ ਅਹੰ ਆ, ਇਹਦੇ ਵਿੱਚ ਉਹਦਾ ਇੱਕ ਆਤਮ ਵਿਸਤਾਰ ਹੁੰਦਾ ਹੈ, ਸੁਤੰਤਰ ਚਿੰਤਨ ਹੁੰਦਾ ਹੈ। ਇਸ ਗੱਲ 'ਤੇ ਉਹਨਾਂ ਨੇ ਜ਼ੋਰ ਦਿੱਤਾ ਹੈ। ਉਹਨਾਂ ਨੇ ਅੱਗੇ ਕਿਹਾ ਕਿ ਜਿਹੜਾ ਨਿਬੰਧ ਆ ਜਦੋਂ ਅਸੀਂ ਇਹਦਾ ਸੰਸਕ੍ਰਿਤ ਵਿੱਚ ਆਧਾਰ ਦੇਖਦੇ ਹਾਂ ਤਾਂ ਵਾਚਸਪਤੀ ਅਨੁਸਾਰ ਇਹਦਾ ਅਰਥ ਆ ਬੰਨ੍ਹਣਾ, ਸੰਗ੍ਰਹਿ ਕਰਨਾ, ਤਰਤੀਬ ਦੇਣਾ। ਜਿਹੜਾ ਬੰਨ੍ਹਣਾ ਹੈਗਾ ਇਹ ਤਾਂ ਕਿ ਪੁਰਾਣੇ ਸਮੇਂ ਦੇ ਵਿੱਚ ਚਾਹੇ ਭੋਜ ਪੱਤਰ ਸੀਗੇ, ਚਾਹੇ ਤਾੜ ਪੱਤਰ ਸੀਗੇ, ਚਾਹੇ ਪੱਥਰ ਦੇ ਉੱਤੇ ਲਿਖਿਆ ਜਾਂਦਾ ਸੀ, ਤਾਂ ਉਹਨਾਂ ਨੂੰ ਇੱਕ ਦੂਸਰੇ ਨਾਲ ਜੋੜਨ ਦੇ ਲਈ ਬੰਨ੍ਹਿਆ ਜਾਂਦਾ ਸੀ ਅਤੇ ਉੱਥੋਂ ਇਹ ਨਿਬੰਧ ਬੰਨ੍ਹਿਆ ਹੋਇਆ। ਕਦੰਬਰੀ ਦੇ ਵਿੱਚ ਇਹਦਾ ਜਿਹੜਾ ਅਰਥ ਉਹ ਇਸ ਕਿਸਮ ਦਾ ਮਿਲਦਾ ਹੈ ਕਿ ਅਜਿਹੀ ਰਚਨਾ ਕਿ ਜਿਹੜੀ ਵਿਚਾਰਾਤਮਕ ਹੋਵੇ, ਸ਼ਬਦ ਦੇ ਵਿੱਚ ਜਿਹੜਾ ਵਿਆਖਿਆ ਕੀਤੀ ਹੋਵੇ। ਵਿਆਖਿਆ 'ਤੇ ਬਹੁਤ ਜ਼ਿਆਦਾ ਜ਼ੋਰ ਆ। ਪਹਿਲੀ ਗੱਲ ਕਿ ਨਿਬੰਧ ਆ ਜਿਹੜਾ ਉਹ ਟੀਕਾ ਜਾਂ ਵਿਆਖਿਆ ਦੇ ਰੂਪ ਵਿੱਚ ਹੋਂਦ 'ਚ ਆਇਆ। ਭਾਸ਼ਾ ਗ੍ਰੰਥ ਵੀ ਇਸੇ ਕਿਸਮ ਦਾ ਹੀ ਇਹਦਾ ਜਿਹਨੂੰ ਕਹਿ ਸਕਦੇ ਹਾਂ ਕਿ ਸਰੂਪ ਨਿਰਧਾਰਨ ਕਰਦਾ ਹੈ। ਨਿਆਏ ਮੰਜਰੀ ਦੇ ਵਿੱਚ ਵੀ ਇਹਨੂੰ ਗ੍ਰੰਥ ਰਚਨਾ ਹੀ ਕਿਹਾ ਗਿਆ। ਪਰ ਜਿਹੜੇ ਹਜ਼ਾਰੀ ਪ੍ਰਸਾਦ ਦਵੇਦੀ ਜੀ ਆ ਉਹ ਕਹਿੰਦੇ ਕਿ ਮੁੱਢਲੇ ਤੌਰ 'ਤੇ ਜਿਹੜਾ ਨਿਬੰਧ ਆ ਇਹ ਹੋਂਦ ਵਿੱਚ ਜਦੋਂ ਆਉਂਦਾ ਸੀ ਅਤੇ ਹੋਂਦ ਵਿੱਚ ਆਉਂਦਾ ਸੀ ਕਿ ਸ਼ਾਸਤਰਾਂ ਦੇ ਵਿੱਚ ਇੱਕ ਵਿਧੀ ਆ ਕਿ ਜਿਸ ਚੀਜ਼ ਦੇ ਉੱਤੇ ਤੁਸੀਂ ਵਿਚਾਰ ਪ੍ਰਗਟ ਕਰਨਾ ਹੈ ਉਸ ਸੰਬੰਧੀ ਪਹਿਲਾਂ ਤੁਸੀਂ ਇੱਕ ਵਿਸ਼ਾ ਲਵੋ, ਵਿਸ਼ੇ ਦੇ ਵਿਰੁੱਧ ਜਿੰਨੀਆਂ ਦਲੀਲਾਂ ਉਹ ਸਾਰੀਆਂ ਦੀਆਂ ਸਾਰੀਆਂ ਦੱਸੋ ਅਤੇ ਬਾਅਦ ਦੇ ਵਿੱਚ ਉਹਨਾਂ ਦਲੀਲਾਂ ਦਾ ਇੱਕ ਇੱਕ ਕਰਦੇ ਖੰਡਨ ਕਰਦੇ ਜਾਓ, ਸਾਰੀਆਂ ਦਲੀਲਾਂ ਰੱਦ ਕਰ ਦਿਓ। ਪੱਖ ਅਤੇ ਪ੍ਰਤੀਪੱਖ ਇਹ ਵਿਵੇਚਨਾ ਦਾ ਇੱਕ ਢੰਗ ਸੀਗਾ, ਪੁਰਾਣਾ ਸਾਡਾ ਧਰਮ ਸ਼ਾਸਤਰੀ ਢੰਗ ਸੀਗਾ। ਇਹ ਨਿਬੰਧ ਸਿਰਜਦਾ। ਇਹ ਆ ਭਾਰਤੀ ਜਿਹੜੀ ਪਰੰਪਰਾ ਹੈ ਉਹਦੇ ਵਿੱਚ। ਭਾਰਤੀ ਪਰੰਪਰਾ ਦੇ ਵਿੱਚ ਅਤੇ ਕਵਿਤਾ ਦੇ ਵਿੱਚ ਵੀ ਨਿਬੰਧ ਆ ਅਤੇ ਕਾਵ ਦੇ ਵਿੱਚ ਵੀ ਨਿਬੰਧ ਆ। ਨਿਬੰਧ ਅਤੇ ਮੁਕਤ ਕਾਵ ਉੱਥੇ ਇੱਕ ਰੂਪ ਨੇ। ਜਿਹੜਾ ਨਿਬੰਧ ਰੂਪ ਆ ਉਹੀ ਅੱਗੇ ਪ੍ਰਬੰਧ ਕਾਵ 'ਚ ਬਦਲਦਾ, ਉਹੀ ਅੱਗੇ ਖੰਡ ਕਾਵ 'ਚ ਬਦਲਦਾ ਅਤੇ ਉਹਦਾ ਹੀ ਇੱਕ ਰੂਪ ਆ ਜਿਹੜਾ ਜਦੋਂ ਵਿਚਾਰਾਂ ਦੀ ਲਗਾਤਾਰ ਲੜੀ ਚੱਲੇ ਤਾਂ ਉਹ ਨਿਬੰਧ ਰੂਪ ਸੀਗਾ। ਪਰ ਜਿਹੜੇ ਨਿਬੰਧ ਦੀ ਅਸੀਂ ਗੱਲ ਕਰਦੇ ਹਾਂ ਇਹ ਨਿਬੰਧ ਐਸੇ ਦੀ ਪੰਜਾਬੀ ਆ, ਐਸੇ ਦੇ ਥਾਂ 'ਤੇ ਇਹਨੂੰ ਵਰਤਿਆ ਜਾਂਦਾ ਹੈ। ਇਹ ਜਿਹੜਾ ਨਿਬੰਧ ਆ ਇਹ ਪੱਛਮ ਦੀ ਦੇਣ ਆ ਅਤੇ ਪੱਛਮ ਵਿੱਚ ਵੀ ਬਹੁਤਾ ਕੋਈ ਇਹ ਪੁਰਾਣਾ ਨਹੀਂ। ਨਿਬੰਧ ਆ ਜਿਹੜਾ ਜਿੱਥੇ ਜਿਹਨੂੰ ਐਸੇ ਕਹੀਏ, ਹੁਣ ਅਸੀਂ ਨਿਬੰਧ ਤਾਂ ਇਹ ਭਾਰਤੀ ਪਰੰਪਰਾ ਦਾ ਸੀ, ਅਸੀਂ ਤਾਂ ਅੰਗਰੇਜ਼ੀ ਦੀ ਐਸੇ ਦਾ ਪੰਜਾਬੀ ਵਿੱਚ ਨਿਬੰਧ ਅਨੁਵਾਦ ਕਰ ਲਿਆ। ਪਰ ਜੇ ਅਸੀਂ ਪੰਜਾਬੀ ਦੇ ਵਿੱਚ ਇਹਨੂੰ ਹੁਣ ਜੇ ਇਹਦਾ ਨਿਬੰਧ ਅਨੁਵਾਦ ਹੀ ਕਰ ਲਿਆ ਅੰਗਰੇਜ਼ੀ ਦੇ ਐਸੇ ਦਾ ਤਾਂ ਵੇਖੀਏ ਤਾਂ ਮਿਸ਼ੇਲ ਮੌਤੇਨ ਸੀਗਾ 1533 ਤੋਂ 92 ਤੱਕ ਉਹ ਜਿਉਂਦਾ ਰਿਹਾ।
ਉਹਨੇ ਪਹਿਲੀ ਵਾਰੀ ਇਹ ਲੇਖ ਲਿਖੇ ਤਾਂ ਉਹ ਕਹਿੰਦਾ ਇਹ ਤਾਂ ਮੇਰਾ ਸ਼ੈਲੀ ਦਾ ਨਿਜਤਾ ਵਾ, ਇਹਦੇ ਵਿੱਚ ਤਾਂ ਕਹਿੰਦਾ ਮੇਰੇ ਫੁਰਸਤ ਦੇ ਪਲਾਂ ਦੀ ਗੱਲ ਆ, ਇਹਦੇ ਵਿੱਚ ਤਾਂ ਮੈਂ ਆਤਮ ਪਰਕ ਮੁਲੰਕਣ ਕਰਦਾ। ਉਹਨੇ ਆਪਣੇ ਆਪ ਨੂੰ ਇਹਦੇ ਵਿੱਚ ਕੇਂਦਰ 'ਚ ਲੈ ਆਂਦਾ। ਜਿਹੜਾ ਫਰਾਂਸਿਸ ਬੇਕਨ ਸੀਗਾ 1561 ਦੇ ਵਿੱਚ ਜਿਹਦਾ ਜਨਮ ਹੋਇਆ ਸੀ, ਉਹਨੇ ਕਿਹਾ ਕਿ ਵਿਚਾਰਾਤਮਕ ਜਿਹੜੀ ਗੱਲ ਆ, ਦਾਰਸ਼ਨਿਕ ਗੱਲ ਆ, ਉਹ ਪੇਸ਼ ਕੀਤੀ ਜਾਵੇ ਨਿਬੰਧ ਦੇ ਵਿੱਚ। ਉਸ ਤੋਂ ਬਾਅਦ ਖੈਰ ਰਿਚਰਡ ਸਟੀਲ, ਡੈਨੀਅਲ, ਸੈਮੂਅਲ ਜੌਨਸਨ, ਮੈਥਿਊ ਆਰਲਡ, ਕਾਰਲਾਈਲ, ਇਹਨਾਂ ਨੇ ਕਿਹਾ ਕਿ ਨਿਬੰਧ ਉਹ ਆ ਕਿ ਜਿਹਦੇ ਵਿੱਚ ਡੰਗਿਆਈ ਹੋਵੇ, ਨਿਬੰਧ ਉਹ ਆ ਕਿ ਜਿਹਦੇ ਵਿੱਚ ਗੰਭੀਰਤਾ ਹੋਵੇ, ਨਿਬੰਧ ਇਹ ਆ ਕਿ ਉਹ ਲਘੂਤਾ ਵੀ ਹੋਵੇ, ਆਕਾਰ ਵੀ ਬਹੁਤ ਵੱਡਾ ਨਾ ਹੋਵੇ, ਉਹਦਾ ਆਕਾਰ ਜਿਹੜਾ ਉਹ ਸੀਮਤ ਹੋਵੇ, ਅਤੇ ਪਾਠਕ ਦਾ ਉਹ ਮਨੋਰੰਜਨ ਵੀ ਕਰੇ ਅਤੇ ਉਹਨੂੰ ਸਿੱਖਿਆ ਵੀ ਦੇਵੇ। ਉਹਨੂੰ ਉਹਨਾਂ ਨੇ ਨਿਬੰਧ ਦਿੱਤਾ। ਜਦੋਂ ਇਹਨੇ ਆਪਾਂ ਦੋਨਾਂ ਗੱਲਾਂ 'ਤੇ ਧਿਆਨ ਮਾਰਦੇ ਹਾਂ ਤਾਂ ਸਾਨੂੰ ਇਹ ਲੱਗਦਾ ਹੈ ਕਿ ਨਿਬੰਧ ਦੇ ਵਿੱਚ ਨਿੱਜੀ ਉਦਾਹਰਨਾਂ ਵੀ ਆ ਸਕਦੀਆਂ, ਨਿਬੰਧ ਵਿੱਚ ਕਥਾਵਾਂ ਵੀ ਆ ਸਕਦੀਆਂ, ਨਿਬੰਧ ਵਿੱਚ ਨਿੱਜੀ ਅਨੁਭਵ ਵੀ ਆ ਸਕਦਾ ਹੈ, ਨਿਬੰਧ ਵਿੱਚ ਖੁੱਲ੍ਹਾ ਚਿੰਤਨ ਆ। ਇਹ ਬੇਕਨ ਕਹਿੰਦਾ ਕਿ ਨਿਬੰਧ ਕੀ ਹੈ ਕਿ ਇਹਦੇ ਵਿੱਚ ਖੁੱਲ੍ਹਾ ਚਿੰਤਨ ਹੋਊਗਾ। ਤਾਂ ਖੁੱਲ੍ਹੇ ਚਿੰਤਨ ਦੀ ਵੀ ਗੱਲ ਆ ਗਈ, ਜਦੋਂ ਕਿ ਨਿਬੰਧ ਤੋਂ ਭਾਵ ਤਾਂ ਇਹ ਹੋ ਗਿਆ ਕਿ ਜਿਹੜਾ ਬੰਨ੍ਹਿਆ ਹੋਇਆ। ਸੋ ਇੱਕ ਗੱਲ ਕਲੀਅਰ ਆ, ਇੱਕ ਗੱਲ ਸਪਸ਼ਟ ਹੋਣੀ ਚਾਹੀਦੀ ਵਿਦਿਆਰਥੀਆਂ ਨੂੰ, ਇੱਕ ਗੱਲ ਸਪਸ਼ਟ ਹੋਵੇ ਕਿ ਨਿਬੰਧ ਦਾ ਵਿਸ਼ਾ ਵੀ ਸਮੇਂ ਨਾਲ ਬਦਲਦਾ ਰਿਹਾ, ਨਿਬੰਧ ਦਾ ਮੰਤਵ ਵੀ ਸਮੇਂ ਨਾਲ ਬਦਲਦਾ ਰਿਹਾ, ਨਿਬੰਧ ਦੀ ਸ਼ੈਲੀ ਵੀ ਸਮੇਂ ਨਾਲ ਬਦਲਦੀ ਰਹੀ ਹੈ, ਅਤੇ ਨਿਬੰਧ ਦੀ ਜਿਹੜੀ ਸਮੁੱਚੀ ਬਣਤਰ ਆ ਉਹ ਸਮੇਂ ਦੇ ਨਾਲ ਬਦਲਦੀ ਰਹੀ ਹੈ। ਅਤੇ ਫਿਰ ਇਹਦਾ ਲੱਛਣ ਵੀ ਸਥਿਰ ਨਹੀਂ ਹੋਣੇ। ਇਸੇ ਕਰਕੇ ਜਾਨਸਨ ਤਾਂ ਕਹਿੰਦਾ ਕਿ ਮਨ ਦਾ ਭ੍ਰਮਣ ਆ, ਕਿ ਮਨ ਦੇ ਵਿੱਚ ਜੋ ਕੁਝ ਆ ਹੀ ਜਾਂਦਾ ਉਹਨੂੰ ਤੁਸੀਂ ਪੇਸ਼ ਕਰੀ ਜਾਓ, ਉਹ ਨਿਬੰਧ ਬਣ ਗਿਆ। ਹੁਣ ਪ੍ਰਿਟਸਨ ਕਹਿੰਦਾ ਕਿ ਇਹ ਤਾਂ ਮਿੱਤਰਾਂ ਨਾਲ ਇੱਕ ਤਰ੍ਹਾਂ ਦੀ ਗੱਲਬਾਤ ਆ। ਮਿੱਤਰਾਂ ਤੋਂ ਭਾਵ ਕਿ ਨੇੜੇ ਦੇ ਸਰਕਲ ਦੇ ਵਿੱਚ, ਨੇੜੇ ਦੇ ਸਮਾਜਿਕ ਦਾਇਰੇ ਦੇ ਵਿੱਚ ਤੁਸੀਂ ਆਪਣੇ ਵਿਚਾਰਾਂ ਦਾ ਪ੍ਰਗਟਾਓ ਕਰਦੇ ਆ। ਹੋਰ ਤਾਂ ਹੋਰ ਗਾਰਡਨਰ ਕਹਿੰਦਾ ਕਿ ਨਿਬੰਧ ਤਾਂ ਵਿਚਾਰਾਂ ਨੂੰ ਟੰਗਣ ਵਾਲੀ ਕਿੱਲੀ ਆ। ਜਦੋਂ ਕਹਿੰਦਾ ਕਿ ਵਿਚਾਰਾਂ ਨੂੰ ਟੰਗਣ ਵਾਲੀ ਕਿੱਲੀ ਆ ਤਾਂ ਉਹਦਾ ਤਾਂ ਭਾਵ ਇਹ ਕਿ ਕਿੱਲੀ ਚੀਜ਼ਾਂ ਨੂੰ ਇੱਕ ਥਾਂ ਸਥਿਰ ਰੱਖਦੀ ਆ, ਪਰ ਚੀਜ਼ ਕੋਈ ਵੀ ਹੋ ਸਕਦੀ, ਉਹਦੇ ਆਲੇ ਦੁਆਲੇ ਤੁਸੀਂ ਘੁਮਾਈ ਜਾਓ। ਪਰ ਮੋਟੇ ਤੌਰ 'ਤੇ ਜਿਹੜਾ ਨਿਬੰਧ ਆ ਉਹ ਵਿਸ਼ੇ ਦਾ ਵਿਸ਼ਲੇਸ਼ਣ ਕਰਦਾ ਅਤੇ ਵਿਸ਼ੇ ਦੇ ਵਿੱਚ ਉਹ ਇੱਕ ਕਰਦਾ ਕੀ ਆ। ਹੁਣ ਜਿਹਨੂੰ ਅਸੀਂ ਨਿਬੰਧ ਕਹਿੰਦੇ ਹਾਂ ਉਹ ਕੀ ਆ? ਪਹਿਲੀ ਗੱਲ ਤਾਂ ਹੁਣ ਜਿਸ ਨੂੰ ਅਸੀਂ ਐਸੇ ਕਹਿੰਦੇ ਹਾਂ, ਐਸੇ ਦਾ ਜਦੋਂ ਪੰਜਾਬੀ ਅਨੁਵਾਦ ਨਿਬੰਧ ਕਰਦੇ ਹਾਂ ਤਾਂ ਉਹਦੇ ਵਿੱਚ ਹੈਗਾ ਕਿ ਉਹ ਕਵਿਤਾ ਦੇ ਵਿੱਚ ਨਹੀਂ ਆ, ਉਹ ਵਾਰਤਕ ਦੇ ਵਿੱਚ ਆ, ਉਹ ਗਦ ਰੂਪ ਆ, ਗਦ ਰੂਪ ਆ। ਦੂਸਰੀ ਗੱਲ, ਉਹਦੇ ਵਿੱਚ ਜ਼ਰੂਰੀ ਗੱਲ ਆ, ਕੋਈ ਪੜ੍ਹੂਗਾ ਤਾਂ ਹੀ ਜੇ ਉਹ ਰੌਚਕ ਹੋਊਗਾ, ਉਹਦੇ ਵਿੱਚ ਰੌਚਕ ਹੋਣਾ ਜ਼ਰੂਰੀ ਆ। ਅਗਲੀ ਗੱਲ ਇਹ ਕਿ ਰੌਚਕ ਹੋਣ ਦੇ ਨਾਲ ਨਾਲ ਉਹ ਬੌਧਿਕ ਹੋਵੇ, ਉਹਦੇ ਵਿੱਚ ਬੁੱਧੀ ਦਾ ਦਖਲ ਬਹੁਤ ਆ। ਪਰ ਕੇਵਲ ਬੁੱਧੀ ਨਹੀਂ, ਇਕੱਲੀ ਬੁੱਧੀ ਵੀ ਫਿਰ ਖੁਸ਼ਕ ਵਿਸ਼ਲੇਸ਼ਣ ਬਣ ਜਾਊਗਾ, ਅੰਕੜੇ ਬਣ ਜਾਣਗੇ। ਤਾਂ ਉਹਦੇ ਲਈ ਦੂਜੀ ਜਿਹੜੀ ਚੀਜ਼ ਜ਼ਰੂਰੀ ਆ, ਪਾਠਕ ਨੂੰ ਵੀ ਬੰਨ੍ਹਣ ਲਈ ਅਤੇ ਮਨੁੱਖ ਦੇ ਮਨ ਦੇ ਅਧਿਕਾਰਾਂ ਨੂੰ ਵੀ ਪ੍ਰਗਟ ਕਰਨ ਦੇ ਲਈ, ਕਿ ਉਹਦੇ ਵਿੱਚ ਜ਼ਰੂਰੀ ਆ ਕਿ ਤੁਸੀਂ ਇੱਕ ਭਾਵਨਾਵਾਂ ਉਹਦੇ 'ਚ ਆਪਦੀਆਂ ਵਿਅਕਤ ਕਰੋ। ਅਤੇ ਫਿਰ ਅਗਲੀ ਗੱਲ ਕੀ ਆ ਕਿ ਸਾਰਾ ਕੁਝ ਕਿਸੇ ਤਰਤੀਬ ਜਾਂ ਕਿਸੇ ਕ੍ਰਮ 'ਚ ਪੇਸ਼ ਕੀਤਾ ਜਾਵੇ। ਭਾਵਾਂ ਤੁਸੀਂ ਤਰਤੀਬ ਜਾਂ ਕ੍ਰਮ 'ਚ ਪੇਸ਼ ਕਰੋ, ਪਰ ਕਿਉਂਕਿ ਇਹ ਆਪਾ ਪ੍ਰਗਟਾਵਾ ਵੀ ਆ, ਇਸ ਕਰਕੇ ਫਿਰ ਇਹਦੇ ਵਿੱਚ ਸ਼ਖਸੀਅਤ ਵੀ ਝਲਕੇਗੀ। ਸੋ ਹੋਇਆ ਕੀ ਫਿਰ ਨਿਬੰਧ? ਨਿਬੰਧ ਇੱਕ ਵਾਰਤਕ ਰੂਪ ਆ ਜਿਹੜਾ ਵਿਅਕਤੀ ਦੀ ਸ਼ਖਸੀਅਤ ਦੇ ਦੁਆਲੇ ਵੀ ਘੁੰਮਦਾ, ਵਿਅਕਤੀ ਦੇ ਅਨੁਭਵਾਂ ਦੇ ਆਧਾਰ 'ਤੇ ਵੀ ਹੁੰਦਾ, ਵਿਅਕਤੀ ਦੀ ਬੌਧਿਕਤਾ ਦਾ ਵੀ ਪ੍ਰਗਟਾਵਾ ਅਤੇ ਉਹਦੇ ਸੁਤੰਤਰ ਚਿੰਤਨ ਦਾ ਪ੍ਰਮਾਣ ਵੀ ਆ, ਅਤੇ ਉਹ ਸਾਰਾ ਕੁਝ ਕ੍ਰਮਬੱਧਤਾ ਦੇ ਵਿੱਚ ਪੇਸ਼ ਕੀਤਾ ਜਾਂਦਾ। ਹੁਣ ਥੋੜ੍ਹੀ ਜਿਹੀ ਆਪਾਂ ਗੱਲ ਕਰੀਏ ਦੂਸਰੇ ਨਿਬੰਧ ਦੀ, ਜਿਹੜਾ ਨਿਬੰਧ ਇਹ ਕਹਿੰਦਾ ਹੈ ਕਿ ਨਿਬੰਧ ਦਾ ਹੋਰ ਗਦ ਰੂਪਾਂ ਨਾਲ ਕੀ ਸੰਬੰਧ ਆ। ਦੇਖੋ, ਇੱਕ ਤਾਂ ਮਹੱਤਵਪੂਰਨ ਗੱਲ ਆ ਜਿਹੜੀ ਨਿਬੰਧ ਨੂੰ ਸਭ ਤੋਂ ਵੱਧ ਜੇ ਔਖਾ ਹੈ ਕਿਸੇ ਚੀਜ਼ ਨਾਲੋਂ ਨਿਖੇੜਨਾ, ਤਾਂ ਉਹ ਔਖਾ ਹੈ ਲੇਖ ਨਾਲੋਂ ਨਿਖੇੜਨਾ। ਕਿ ਲੇਖ ਨਾਲੋਂ ਨਿਖੇੜਨਾ ਬੜਾ ਔਖਾ ਹੈ। ਲੇਖ ਨੂੰ ਹੁਣ ਅਸੀਂ ਇਉਂ ਕਹਿ ਸਕਦੇ ਹਾਂ ਕਿ ਜਿਹੜੇ ਨਿਬੰਧ ਦੇ ਮੁੱਢਲੇ ਤੌਰ 'ਤੇ ਲੱਛਣ ਬਿਆਨ ਕੀਤੇ ਜਾਂਦੇ ਸੀਗੇ, ਅੱਜ ਤਾਂ ਅਸੀਂ ਨਿਬੰਧ ਨੂੰ ਬੰਨ੍ਹਤਾ ਨਾ, ਕ੍ਰਮਬੱਧਤਾ 'ਚ ਵੀ ਬੰਨ੍ਹਤਾ, ਵਿਚਾਰ 'ਚ ਵੀ ਬੰਨ੍ਹਤਾ, ਬੌਧਿਕਤਾ 'ਚ ਵੀ ਬੰਨ੍ਹਤਾ। ਮੁੱਢਲੇ ਤੌਰ 'ਤੇ ਜਿਹੜਾ ਸੀ ਉਹ ਲਗਭਗ ਲੇਖ ਸੀ। ਉਹ ਅੰਗਰੇਜ਼ੀ ਦੇ ਵਿੱਚ ਉਹ ਆਰਟੀਕਲ ਸ਼ਬਦ ਵਰਤਿਆ ਜਾਂਦਾ ਅਤੇ ਐਸੇ ਵਰਤਿਆ ਜਾਂਦਾ। ਐਸੇ ਗੰਭੀਰ ਲਈ ਵਰਤਿਆ ਜਾਂਦਾ,
ਆਰਟੀਕਲ ਥੋੜ੍ਹਾ ਜਿਹਾ ਲਾਈਟਲੀ ਵਰਤਿਆ ਜਾਂਦਾ। ਜ਼ਿਆਦਾ ਪੱਤਰਕਾਰੀਤਾ ਦੇ ਖੇਤਰ ਦੇ ਨਾਲ ਆਰਟੀਕਲ ਦਾ ਸੰਬੰਧ ਆ। ਨਿਬੰਧ ਦਾ ਜਿਹੜਾ ਸੰਬੰਧ ਆ ਉਹ ਜ਼ਿਆਦਾਤਰ ਜਾਂ ਤਾਂ ਸੁਤੰਤਰ ਸਾਹਿਤ ਰੂਪ ਦੇ ਵਜੋਂ ਅਤੇ ਜਾਂ ਉਹਦਾ ਜਿਹੜਾ ਸੰਬੰਧ ਹੈਗਾ ਉਹ ਜ਼ਿਆਦਾਤਰ ਗੰਭੀਰ ਵਿਸ਼ਿਆਂ ਨਾਲ ਜੋੜਿਆ ਜਾਂਦਾ। ਪਰ ਜਿਹੜਾ ਨਿਬੰਧ ਆ ਉਹ ਰੇਖਾ ਚਿੱਤਰ ਨਹੀਂ ਹੁੰਦਾ, ਪਰ ਰੇਖਾ ਚਿੱਤਰ ਨਾਲ ਮਿਲਦਾ ਬਹੁਤ ਕੁਝ ਹੈ। ਰੇਖਾ ਚਿੱਤਰ 'ਚ ਅਸੀਂ ਕਿਸੇ ਵਿਅਕਤੀ ਦੇ ਜੀਵਨ ਜੋ ਤੁਹਾਡੇ 'ਤੇ ਪ੍ਰਭਾਵ ਪਏ, ਕਿ ਕਿਸੇ ਵਿਅਕਤੀ ਨੂੰ ਤੁਸੀਂ ਜਾਣਦੇ ਆ ਉਹਦੇ ਨਾਲ ਜੋ ਤੁਹਾਡੇ ਪ੍ਰਭਾਵ ਪਏ ਉਹ ਚੁਣਵੇਂ ਪ੍ਰਭਾਵ ਅਸੀਂ ਦੱਸਦੇ ਹਾਂ ਕਿ ਉਹ ਭਾਵਾਤਮਕ ਤੌਰ 'ਤੇ ਕਿਹੋ ਜਿਹਾ ਸੀ, ਬੌਧਿਕ ਤੌਰ 'ਤੇ ਕਿਹੋ ਜਿਹਾ ਸੀ, ਇੱਥੋਂ ਤੱਕ ਕਿ ਸਰੀਰਕ ਤੌਰ 'ਤੇ ਵੀ ਕਿਹੋ ਜਿਹਾ ਸੀ, ਅਤੇ ਉਸ ਨਾਲ ਸੰਬੰਧਿਤ ਦਿਲਚਸਪ ਗੱਲਾਂ ਨੂੰ ਅਸੀਂ ਜੋੜ ਕੇ ਪੇਸ਼ ਕਰਦੇ ਹਾਂ। ਇਸੇ ਤਰ੍ਹਾਂ ਦਾ ਹੀ ਇੱਕ ਹੋਰ ਹੈਗਾ ਸੰਸਮਰਨ ਜਾਂ ਯਾਦਾਂ। ਜਿਹੜੀਆਂ ਸੰਸਮਰਨਾਂ ਜਾਂ ਯਾਦਾਂ ਹੈ, ਵੈਸੇ ਤਾਂ ਇਹ ਵਿਅਕਤੀਤਵ ਦਾ ਹਿੱਸਾ, ਵਿਅਕਤੀਗਤ ਡਾਇਰੀ ਦਾ ਰੂਪ ਆ। ਚਾਹੇ ਡਾਇਰੀ ਹੋਵੇ, ਚਾਹੇ ਸੰਸਮਰਨ ਹੋਣ, ਚਾਹੇ ਯਾਦਾਂ ਹੋਣ, ਵਿਅਕਤੀ ਨਾਲ ਜੁੜੀਆਂ ਹੋਈਆਂ। ਨਿਬੰਧ ਦਾ ਇਹ ਉਸ ਤਰ੍ਹਾਂ ਦਾ ਹਿੱਸਾ ਨਹੀਂ ਬਣਦੀਆਂ ਗਈਆਂ। ਪਰ ਨਿਬੰਧ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਕੁਝ ਨਿਬੰਧਾਂ ਦੇ ਵਿੱਚ ਵਿਅਕਤੀ ਆਪਣੇ ਨਿੱਜੀ ਅਨੁਭਵਾਂ ਨੂੰ ਪੇਸ਼ ਕਰਦਾ। ਨਿੱਜੀ ਅਨੁਭਵ ਉਹਦੀ ਯਾਦ ਹੀ ਹੋਊਗੀ, ਉਹਦਾ ਸੰਸਮਰਨ ਹੀ ਹੋਊਗਾ। ਤਾਂ ਇਸ ਕਰਕੇ ਕੁਝ ਜਿਹੜੇ ਤੱਤ ਨੇ ਉਹ ਸਾਂਝੇ ਵੀ ਨੇ। ਇਸੇ ਤਰ੍ਹਾਂ ਹੀ ਇੱਕ ਹੋਰ ਰੂਪ ਆ ਜਿਹਨੂੰ ਅਸੀਂ ਰਿਪੋਰਟ ਤਾਜ਼ ਕਹਿੰਦੇ ਹਾਂ ਜਾਂ ਰਿਪੋਰਟ ਕਹਿੰਦੇ ਹਾਂ, ਜਿਹੜੀ ਅਖਬਾਰਾਂ ਦੇ ਵਿੱਚ ਛਪਦੀ ਆ। ਉਹ ਆਰਟੀਕਲ ਹੋ ਸਕਦੀ ਹੈ, ਉਹ ਨਿਬੰਧ ਵਰਗੀ ਵੀ ਹੋ ਸਕਦੀ ਹੈ। ਪਰ ਰਿਪੋਰਟ ਤਾਂ ਅੱਜ ਦੇ ਵਿੱਚ ਆਮ ਕਰਕੇ ਤੱਥਾਂ 'ਤੇ ਜ਼ਿਆਦਾ ਜ਼ੋਰ ਹੁੰਦਾ, ਜਦੋਂ ਕਿ ਨਿਬੰਧ ਆ ਜਿਹੜਾ ਉਹਦੇ ਵਿੱਚ ਚਿੰਤਨ 'ਤੇ ਜ਼ਿਆਦਾ ਜ਼ੋਰ ਹੈਗਾ। ਜਦੋਂ ਅਸੀਂ ਕਿਸੇ ਦੀ ਜੀਵਨੀ ਲਿਖਦੇ ਹਾਂ ਤਾਂ ਉਹ ਲੇਖ ਲਿਖਦੇ ਹਾਂ, ਉਹ ਨਿਬੰਧ ਦੇ ਨੇੜੇ ਪਹੁੰਚ ਜਾਂਦਾ, ਪਰ ਨਿਬੰਧ ਨਹੀਂ। ਸੋ ਇੱਕ ਇਹ ਕਿ ਨਿਬੰਧ ਅਤੇ ਲੇਖ ਦੇ ਵਿੱਚ ਵੀ ਫਰਕ ਆ। ਫਿਰ ਨਿਬੰਧ ਅਤੇ ਰੇਖਾ ਚਿੱਤਰ, ਰਿਪੋਰਟ ਤਾਜ, ਸੰਸਮਰਨ, ਯਾਦਾਂ, ਜੀਵਨੀ, ਇਹਦੇ ਵਿੱਚ ਕੁਝ ਅੰਸ਼ ਤਾਂ ਹੋ ਸਕਦੇ ਆ ਕਿ ਨਿਬੰਧ ਵਾਲੇ ਹੋਣ, ਪਰ ਨਿਬੰਧ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਰੂਪ ਆ। ਸੋ ਭਾਰਤੀ ਪਰੰਪਰਾ ਅਨੁਸਾਰ ਨਿਬੰਧ ਦੇ ਲੱਛਣ ਹੋਰ ਹੋਣਗੇ, ਪਰਿਭਾਸ਼ਾ ਹੋਰ ਹੋਊਗੀ। ਪੱਛਮ ਦੇ ਵਿੱਚ ਨਿਬੰਧ ਦੀ ਪਰਿਭਾਸ਼ਾ ਅਤੇ ਲੱਛਣ ਹੋਰ ਹੋਣਗੇ। ਅਤੇ ਸਭ ਤੋਂ ਅਗਲੀ ਗੱਲ ਕਿ ਪੱਛਮ ਵਿੱਚ ਵੀ ਇਹ ਨਿਬੰਧ ਦਾ ਰੂਪ ਸਦਾ ਇੱਕ ਨਹੀਂ ਰਿਹਾ, ਇਹ ਬਦਲਦਾ ਰਿਹਾ। ਅਤੇ ਅੱਜ ਜਦੋਂ ਅਸੀਂ ਪੰਜਾਬੀ ਦੇ ਵਿੱਚ ਨਿਬੰਧ ਦੀ ਗੱਲ ਕਰਦੇ ਹਾਂ ਅਤੇ ਨਿਬੰਧਕਾਰਾਂ ਦੀ ਗੱਲ ਕਰਦੇ ਹਾਂ, ਅਤੇ ਅਸੀਂ ਉਦਾਹਰਨਾਂ ਲੈਂਦੇ ਹਾਂ ਪੂਰਨ ਸਿੰਘ ਦੀ ਜਾਂ ਤੇਜਾ ਸਿੰਘ ਦੀ ਜਾਂ ਗੁਰਬਖਸ਼ ਸਿੰਘ ਪ੍ਰੀਤਲੜੀ ਦੀ, ਜਾਂ ਫਿਰ ਹੁਣ ਅੱਜ ਕੱਲ੍ਹ ਅਸੀਂ ਉਦਾਹਰਨਾਂ ਲੈਂਦੇ ਹਾਂ ਨਰਿੰਦਰ ਕਪੂਰ ਜੀ ਦੀਆਂ ਜਾਂ ਕਪੂਰ ਸਿੰਘ ਦੀਆਂ। ਜਦੋਂ ਅਸੀਂ ਨਰਿੰਦਰ ਕਪੂਰ ਦੀਆਂ ਉਦਾਹਰਨਾਂ ਲੈਂਦੇ ਹਾਂ ਜਾਂ ਹਰਪਾਲ ਸਿੰਘ ਪੰਨੂ ਦੀਆਂ ਉਦਾਹਰਨਾਂ ਲੈਂਦੇ ਹਾਂ, ਜਦੋਂ ਅਸੀਂ ਇਹਨਾਂ ਦੇ ਲੇਖਾਂ ਨੂੰ ਧਿਆਨ ਨਾਲ, ਇਹਨਾਂ ਦੇ ਨਿਬੰਧਾਂ ਨੂੰ ਧਿਆਨ ਨਾਲ ਪੜ੍ਹਦੇ ਹਾਂ, ਤਾਂ ਅਸੀਂ ਦੇਖਦੇ ਹਾਂ ਕਿ ਇਹ ਨਿਬੰਧ ਜਿਹੜਾ ਪੰਜਾਬੀ ਦੇ ਵਿੱਚ ਜਿਹੜਾ ਅੱਜ ਨਿਬੰਧ ਪ੍ਰਵਾਨ ਆ, ਉਹ ਸੁਤੰਤਰ ਚਿੰਤਨ ਵੀ ਕਰਦਾ ਹੈ, ਉਹ ਵਿਸ਼ੇ ਦਾ ਵਿਸ਼ਲੇਸ਼ਣ ਵੀ ਕਰਦਾ ਹੈ, ਉਹ ਵਿਅਕਤੀ ਦੀ ਸ਼ੈਲੀ ਨੂੰ ਵੀ ਸਿਰਜਦਾ ਹੈ। ਅਤੇ ਉਹ ਜਿਹੜਾ ਨਿਬੰਧ ਆ ਉਹ ਆਕਾਰ ਦੇ ਵਿੱਚ ਜਿਹਨੂੰ ਕਹਿੰਦੇ ਲਘੂ ਆਕਾਰੀ ਹੈ। ਜਦੋਂ ਅਸੀਂ ਲਘੂਕਾਰੀ ਕਹਿੰਦੇ ਹਾਂ ਤਾਂ ਨਾਵਲ ਜਾਂ ਨਾਟਕ ਜਾਂ ਵੱਡੀਆਂ ਵਰਤਾਂਤਕ ਰਚਨਾਵਾਂ ਦੇ ਮੁਕਾਬਲੇ ਉਹਨੂੰ ਲਘੂਕਾਰੀ ਕਹਿੰਦੇ ਹਾਂ ਕਿ ਆਮ ਕਰਕੇ 4 ਜਾਂ 5 ਉਹ ਪੇਜਾਂ ਦੇ ਵਿੱਚ ਸਿਮਟ ਜਾਂਦਾ, ਵੱਧ ਤੋਂ ਵੱਧ 6 ਪੇਜਾਂ ਦੇ ਵਿੱਚ ਸਿਮਟ ਜਾਂਦਾ, ਹੱਦ 10 ਪੇਜਾਂ 'ਤੇ ਸਿਮਟ ਜਾਂਦਾ। ਤਾਂ ਨਿਬੰਧ ਦੇ ਬਾਰੇ ਇਸ ਆਪਣੀ ਅੱਜ ਦੀ ਵਿਚਾਰ ਚਰਚਾ ਦੇ ਵਿੱਚ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਪਰ ਨਿਬੰਧ ਬਾਰੇ ਬਹੁਤ ਸਾਰੀਆਂ ਗੱਲਾਂ ਹੈ ਜਿਹੜੀਆਂ ਇਦੋਂ ਬਾਹਰ ਵੀ ਰਹਿ ਗਈਆਂ ਹੋਣਗੀਆਂ। ਉਹ ਜਦੋਂ ਤੁਸੀਂ ਕੋਈ ਪ੍ਰਸ਼ਨ ਪੁੱਛੋਗੇ ਜਾਂ ਜਦੋਂ ਆਪਾਂ ਅੱਗੇ ਕਲਾਸ ਵਿੱਚ ਗੱਲ ਕਰਾਂਗੇ ਤਾਂ ਇਸ ਨੂੰ ਆਪਾਂ ਦੁਬਾਰਾ ਉਹਨਾਂ ਵਿਸ਼ਿਆਂ ਨੂੰ ਵਧੇਰੇ ਵਿਆਖਿਆ ਦੇ ਸਕਾਂਗੇ। ਅੱਜ ਦੇ ਲਈ ਨਿਬੰਧ ਬਾਰੇ ਇੰਨੀਆਂ ਹੀ ਗੱਲਾਂ। ਇਹ ਜਿਹੜੀਆਂ ਗੱਲਾਂ ਨੇ ਇਹ ਜ਼ਿਆਦਾਤਰ ਆਸ਼ਾਨੰਦ ਵੋਹਰਾ ਦੇ ਲੇਖ ਅਤੇ ਦੂਸਰੇ ਲੇਖ ਦੇ ਉੱਤੇ ਆਧਾਰਿਤ ਸੀ। ਤੁਸੀਂ ਗੱਲਾਂ ਨੂੰ ਸੁਣਿਆ, ਧੰਨਵਾਦ।